ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਜਿਹੜਾ ਸੁਪਨਿਆਂ ਦੇ ਘਰ ਵਿੱਚ ਪਰਿਵਾਰ ਰਹਿੰਦਾ, ਤੁਸੀਂ ਸਾਰੇ ਜਾਣਦੇ ਹੋ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਹਰੇਕ ਮੈਂਬਰ ਦੀ ਜਾਣਕਾਰੀ ਅਸੀਂ ਤੁਹਾਨੂੰ ਸੋਸ਼ਲ ਮੀਡੀਆ ਰਾਹੀਂ ਦਿੰਦੇ ਰਹਿੰਦੇ ਹਾਂ, ਚਾਹੇ ਉਹ ਫੇਸਬੁੱਕ ਆ, ਚਾਹੇ ਉਹ ਇੰਸਟਾਗ੍ਰਾਮ ਆ, ਚਾਹੇ ਉਹ ਯੂਟਿਊਬ ਆ ਅਤੇ ਵਟਸਐਪ ਆ। ਵਟਸਐਪ ਦੇ ਜ਼ਰੀਏ ਭੈਣ ਭਰਾ ਸਾਡੇ ਨਾਲ ਸੰਪਰਕ ਕਰ ਪਾਉਂਦੇ ਆ। ਸਾਡਾ ਜਿਹੜਾ 82 848 000 73 ਨੰਬਰ ਆ, ਉਹਦਾ ਵਟਸਐਪ ਬੰਦ ਕਰਤਾ ਵਟਸਐਪ ਕੰਪਨੀ ਵੱਲੋਂ, ਪਤਾ ਨਹੀਂ ਕੀ ਕਾਰਨ ਆ। ਹੁਣ ਜੇ ਉਹਨੂੰ ਨਵੇਂ ਸਿਰੇ ਤੋਂ ਅਸੀਂ ਚਲਾਉਂਦੇ ਹਾਂ ਤਾਂ ਵੀ ਨਹੀਂ ਚੱਲਦਾ, ਉਹ ਕਹਿੰਦੇ ਜੀ ਇਹ ਬੈਨ ਕਰਤਾ ਤੁਹਾਡਾ ਨੰਬਰ। ਇਹ ਰੱਬ ਜਾਣਦਾ ਸਾਨੂੰ ਇਹਦੇ ਬਾਰੇ ਨੌਲੇਜ ਨਹੀਂ ਬਾਹਲੀ। ਅਸੀਂ ਟੈਕਨੀਕਲੀ ਤੁਹਾਨੂੰ ਪਤਾ ਫੇਸਬੁੱਕ ਪੇਜ ਵੀ ਸਾਡਾ ਅੱਜ ਤੱਕ ਉਹ ਜਿਹੜਾ ਨੀਲਾ ਠੀਕਾ ਲੱਗਦਾ ਹੁੰਦਾ, ਮਤਲਬ ਉਹ ਹੋਇਆ ਨਹੀਂ ਰਜਿਸਟਰਡ। ਅਤੇ ਯੂਟਿਊਬ 'ਤੇ ਵੀ, ਇੰਸਟਾ 'ਤੇ ਵੀ, ਜਿੰਨੀ ਕੁ ਸਾਨੂੰ ਸਮਝ ਆ ਅਸੀਂ ਵੀਡੀਓ ਲਾਈਵ ਪਾ ਦੇਈ ਦੀਆਂ ਜਾਂ ਬਣਾ ਕੇ ਪਾ ਦੇਈ ਦੀਆਂ, ਪਰ ਇਹਨਾਂ ਨੂੰ ਟੈਕਨੀਕਲੀ ਚਲਾਉਣ ਵਾਸਤੇ ਬਹੁਤ ਸਾਰੀਆਂ ਟੀਮਾਂ ਨਾਲ ਅਸੀਂ ਸੰਪਰਕ ਵੀ ਕਰਦੇ ਰਹਿੰਦੇ ਹਾਂ, ਪਰ ਅੱਜ ਤੱਕ ਸਾਨੂੰ ਕੋਈ ਚੰਗਾ ਪਾਬੰਦ ਮੈਂਬਰ ਨਹੀਂ ਮਿਲਿਆ ਜਿਹੜਾ ਸਾਡੇ ਸੋਸ਼ਲ ਮੀਡੀਆ ਨੂੰ ਸਾਰੇ ਨੂੰ ਸੰਭਾਲ ਸਕੇ ਜਾਂ ਸਾਨੂੰ ਗਾਈਡ ਕਰ ਸਕੇ। ਅਸੀਂ ਘੱਟ ਪੜ੍ਹੇ ਲਿਖੇ ਹਾਂ, ਇੰਨੇ ਪੜ੍ਹੇ ਲਿਖੇ ਨਾ ਹੋਣ ਕਰਕੇ ਸਾਨੂੰ ਬਾਹਲੀ ਨੌਲੇਜ ਨਹੀਂ ਗੀ ਵੀ ਇਹ ਕਿਵੇਂ, ਕਿਉਂਕਿ ਇੰਗਲਿਸ਼ ਦਾ ਵੀ ਸਭ ਤੋਂ ਵੱਡਾ ਸਮੱਸਿਆ ਵਾ, ਅੰਗਰੇਜ਼ੀ 'ਚ ਸਾਡਾ ਹੱਥ ਸ਼ੁਰੂ ਤੋਂ ਹੀ ਤੰਗ ਰਿਹਾ। ਅਤੇ ਹੁਣ ਦਿੱਕਤ ਇਹ ਆ ਰਹੀ ਹੈ ਕਮਿਊਨੀਕੇਸ਼ਨ ਕਰਨ ਵਾਸਤੇ ਭੈਣਾਂ ਭਰਾਵਾਂ ਨਾਲ, ਜਿਹੜਾ ਇੱਕ ਸਾਧਨ ਸੀ ਸਾਡਾ ਵਟਸਐਪ। ਵਟਸਐਪ 'ਤੇ ਕਾਲ ਕਰਦੇ ਸੀ ਲੋਕ ਜ਼ਿਆਦਾ ਸਾਨੂੰ, ਅਸੀਂ ਵਟਸਐਪ 'ਤੇ ਸੰਗਤ ਨੂੰ ਕਾਲ ਕਰਦੇ ਸੀ। ਹੁਣ 82 848 000 ਵਾਲਾ ਜਿਹੜਾ ਨੰਬਰ ਆ ਉਹ ਬੰਦ ਕਰਤਾ ਉਹਨਾਂ ਨੇ। 97 800 97 803 000 ਵਾਲਾ ਨੰਬਰ ਆ ਜਿਹੜਾ ਉਹ ਚੱਲਦਾ ਇਕੱਲਾ, ਉਹਦੇ 'ਚ ਵੀ ਪਿੱਛੇ ਜੇ ਇੱਕ ਵਾਰੀ ਇਹਨਾਂ ਨੇ ਬੈਨ ਕਰਤਾ ਸੀ, ਪਰ ਫਿਰ ਉਹ ਅਸੀਂ ਉਹਨੂੰ ਬਿਜ਼ਨਸ ਇੱਕ ਆਉਂਦਾ ਇਹਨਾਂ ਦਾ ਵਟਸਐਪ, ਉਹਦੇ 'ਚ ਕਨਵਰਟ ਕਰ ਲਿਆ ਸੀ, ਉਹ ਹਜੇ ਚੱਲੀ ਜਾਂਦਾ। ਪਰ ਜਿਹੜਾ 82 848 000 ਵਾਲਾ ਨੰਬਰ ਆ ਇਹ ਬਿਜ਼ਨਸ ਦੇ ਵਿੱਚ ਨਹੀਂ ਸੀ ਚਲਾਇਆ, ਸੀ ਇਹ ਨੋਰਮਲੀ ਚਲਾਉਂਦੇ ਸੀ, ਉਹਨਾਂ ਨੇ ਪੱਕਾ ਹੀ ਬੰਦ ਕਰਤਾ ਕਹਿੰਦੇ। ਅਸੀਂ ਜਿੰਨੇ ਕੁ ਇੱਕ ਦੋ ਨੂੰ ਜਾਣਦੇ ਸੀ ਫੋਨ ਕਰਕੇ ਪੁੱਛਿਆ, ਉਹ ਕਹਿੰਦੇ ਜੀ ਇਹ ਤਾਂ ਤੁਹਾਡਾ ਬੰਦ ਹੋ ਗਿਆ, ਹੁਣ ਵਟਸਐਪ ਚੱਲਣਾ ਨਹੀਂ ਗਾ। ਸਾਰਾ ਡਾਟਾ ਉਹਦੇ ਵਿੱਚ, ਸਾਰੀ ਚੈਟ, ਜਿੰਨੀਆਂ ਵੀਡੀਓ ਸਾਨੂੰ ਆਉਂਦੀਆਂ, ਕੇਸ ਜਿਹੜੇ ਲੈ ਕੇ ਆਉਣ ਵਾਲੇ ਸੀ ਬਹੁਤ ਸਾਰੀਆਂ ਭੈਣਾਂ ਦੇ, ਵੀਰਾਂ ਦੇ, ਗੁਲਾਮ ਵੀਰ ਨੇ ਜਿਹੜੇ ਜਾਂ ਜਿਹੜੇ ਸੰਗਲਾਂ ਨਾਲ ਬੰਨੇ ਹੋਏ ਭੈਣ ਭਰਾ ਨੇ, ਉਹ ਸਾਰਾ ਕੁਛ ਉਹਦੇ ਵਿੱਚ ਹੀ ਚਲਿਆ ਗਿਆ ਚੈਟ। ਅਤੇ ਇੱਕ ਤਾਂ ਸਾਡੀ ਇਹ ਬੇਨਤੀ ਹੈ ਵੀ ਉਹ ਨੰਬਰ 'ਤੇ ਹੁਣ ਕੋਈ ਵੀਡੀਓ ਨਾ ਪਾਵੋ, ਸਾਨੂੰ ਕੋਈ ਮੈਸੇਜ ਨਾ ਕਰੋ, ਉਹ ਬੰਦ ਆ, ਚੱਲ ਨਹੀਂ ਰਿਹਾ। ਅਤੇ ਤੁਸੀਂ 97 ਵਾਲੇ ਨੰਬਰ 'ਤੇ ਕਰ ਸਕਦੇ ਹੋ। ਔਰ ਇੱਕ ਹੋਰ ਵੀ, ਜੇ ਕੋਈ ਭੈਣ ਭਰਾ ਮਦਦ ਕਰ ਸਕਦਾ ਸਾਡੀ ਇਸ ਸੰਬੰਧ ਦੇ ਵਿੱਚ, ਸਾਡੀ ਮਦਦ ਕਰੋ। ਸਾਡਾ ਵਟਸਐਪ ਆ ਜਿਹੜਾ ਉਹ ਬੰਦ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।